सतनाम श्री वाहेगुरु जी। संगत जी करो जी दर्शन गुरु घर दे, लवाओ गुरु चरणां च हाजरी। गुरद्वारा सिंह सभा श्री गुरद्वारा कोची गुरु घर चरणां च हाजरी लवाओ जी। मेहर भरिया हथ रखना अकाल पुरख सच्चे पातशाह जी, सब ते सिर ते सब नू चढ़दी कला ते तंदुरुस्ती बख्शनी, सारिआं दे सफर फतेह करवाउणे बाबा जी, मेहरबानी अकाल पुरख सच्चे पातशाह जी। संगत जी, ये गुरु घर आ जी शहर कोची दे विच, सूबा केरला, तो पूरे कोची शहर शहर के विच जी एक ही गुरु घर आ। तो अपनिया सिख फैमलियां कुछ थोड़िया ही इस शहर के विच हैगियां जी, जिन्हां ने अपनी मेहनत सदका गुरु घर तैयार करवाया। तो इत्थे एक बेनती अपने साइकलिस्ट भरावां नूं भी, जे तों तुसीं के टू के करदे आ कश्मीर तो कन्याकुमारी जां पंजाब तो कन्याकुमारी, तां रास्ते विच जे रुकण दा हुंदा तां इत्थे गुरु घर तुसीं रुक सकदे आ। बहुत ही वधिया इत्थे दे कमेटी मैंबर आ, तुहाडा बहुत इज्जत माण करदे, आयां दा बहुत सत्कार दिंदे तुहानूं। ते बाकी रुक के जरूर जाया करो। इत्थे रुकण दा इह वी आ जी, रोटी खाधी नूं बहुत टाइम होया हुंदा आ, इत्थे गुरु घर आ के रोटी मिल जाती। अपने मुंडे पंजाब दे ही आ इत्थे, कीर्तनीए भी ते ग्रंथी साहब भी। लाओ जी फिर गुरु चरणां च हाजरी। सतनाम श्री वाहेगुरु जी। हाँ जी, की हाल जी सारिआं दा। बाकी तुहानूं तुसीं सारे जाणदे ही आ बई आपां 5 तरीक रात नूं इत्थे कोची सिंह सभा गुरु घर पहुँच गए सके। गगनदीप बाई ने अपन लोकेशन भेजी सी, ते कल सी 6 तरीक दूजा महीना 2024, ते कल आपां कोची घूमना सगा, पर कुछ कारना करके कोची नहीं घूम होया, ते आपां इत्थे गुरु घर ही रहे। ते हुण आपां दर्शन कर आंदे आ, गुरु चरणां च हाजरी लवा आंदी आ, ते जिन्ना हो सकिआ वीडियो जरिए तुहानूं भी करवाउण दी कोशिश कीती। ते अज तरीक हो गई है 7, दूजा महीना 2024, अज नवें दिन की करते हैं शुरुआत। शुरुआत आप कर चुके हैं, गुरु घर दर्शन कर आते हैं, तो हाजरी लवा आती आ, तो हुण घोड़े ते समान लद के वधदे आ अगे सफर वल। आज मिलते हैं सफर के नाल नाल। मैं क्या तुहानूं गुरु घर की बिल्डिंग भी दिखाने, दरबार के दर्शन आप कर लाया जी, है ना। बिसर गई सब तात पराई, जब ते साह संगत मोहे पाई। सतनाम श्री वाहेगुरु जी। ते इधर संगत जी अपने गुरु नानक फ्री होमियो डिस्पेंसरी क्लिनिक भी सेवा भी गुरु घर च हैगी आ। ते ये अपने डॉक्टर आशा जी पदेरियर, BHMS, एक डॉक्टर गणेश पदेरियर DHMS, मिस्टर मिनी अनिरुद्धन फार्मेस्ट। ते इधर जुड़ा घर है, ते अपने इधरों फिर दरबार नू अपने दर्शन करने जान लई। इधरों दर्शन करने जे जाना हो वे ता बाकी घोड़ा आपां अपना लद लिया आ, सोड़िया समान रहिंदा लदण वाला, सदा ही निशान रहण झूल दे पंथ खालसा महाराज दे। ਪਹਿਲਾਂ ਤਾਂ ਖਾਲਸਾ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਗੁਰੂ ਘਰ ਦੇ ਦਰਸ਼ਨ ਆਪਾਂ ਕਰ ਲਏ, ਜਿੰਨਾ ਹੋ ਸਕਿਆ ਤੁਹਾਨੂੰ ਵੀਡੀਓ ਜ਼ਰੀਏ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਮਿਲਾਉਂਦੇ ਹਾਂ ਆਪਾਂ ਜਿਹੜੇ ਇੱਥੇ ਆਪਣੇ ਸੇਵਾਦਾਰ ਆ ਗੁਰੂ ਘਰ ਦੇ। ਅਤੇ ਖਾਲਸਾ ਜੀ ਪਹਿਲਾਂ ਤਾਂ ਸੰਗਤ ਨੂੰ ਆਪਣਾ ਨਾਂ ਦੱਸੋ ਜੀ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਹਾਂਜੀ, ਮੈਂ ਇੱਥੇ ਗ੍ਰੰਥੀ ਸਿੰਘ ਦੀ ਬਤੌਰ ਸੇਵਾ ਨਿਭਾ ਰਿਹਾ ਹਾਂ। ਠੀਕ ਹੈ ਜੀ। ਅਤੇ ਤੁਹਾਡਾ ਖਾਲਸਾ ਜੀ? ਮੇਰਾ ਨਾਮ ਹੈ ਨਿਤਿਨਦੀਪ ਸਿੰਘ, ਬਟਾਲੇ ਤੋਂ। ਹਾਂਜੀ। ਅਤੇ ਸਾਡਾ ਪਿੰਡ ਵੈਸੇ ਕਰਨਾ ਹੈ, ਜ਼ਿਲ੍ਹਾ ਗੁਰਦਾਸਪੁਰ ਵਿੱਚ ਪਿੰਡ ਹੈ। ਜ਼ਿਲ੍ਹਾ ਗੁਰਦਾਸਪੁਰ। ਮੈਂ ਇੱਥੇ ਹੈ ਜਥੇਦਾਰ ਰਾਜੀ ਦੀ ਸੇਵਾ ਨਿਭਾ ਰਿਹਾ। ਅਤੇ ਕਿੰਨੇ ਚਿਰ ਤੋਂ ਨਿਭਾ ਰਹੇ ਸੇਵਾ ਖਾਲਸਾ ਜੀ? ਤਕਰੀਬਨ ਤਿੰਨ ਕੁ ਮਹੀਨੇ ਹੋਏ ਆ ਜੀ ਹਜੇ ਆਇਆ ਨੂੰ। 3 ਮਹੀਨੇ ਹੈ ਜੀ। ਅਤੇ ਖਾਲਸਾ ਜੀ ਤੁਹਾਨੂੰ ਤਾਂ ਥੋੜ੍ਹੇ ਦਿਨ ਹੋਏ ਨਾ? ਹਾਂਜੀ। ਠੀਕ ਹੈ। ਅਤੇ ਇੱਥੇ ਸੰਗਤ ਖਾਲਸਾ ਜੀ, ਯਾਨੀ ਕਿ ਜਿਹੜੇ ਪੱਕੇ ਰਹਿੰਦੇ ਆ, ਬਾਕੀ ਜਿਹੜੇ ਜੋਬਾਂ ਵਾਲੇ ਉਹ ਨਹੀਂ, ਜਿਹੜੇ ਪੱਕੇ ਸਿੱਖ ਪਰਿਵਾਰ ਆ ਉਹ ਕਿੰਨੇ ਕੁ ਇੱਥੇ ਸ਼ਹਿਰ ਦੇ ਵਿੱਚ? ਜਿਹੜੇ ਪੱਕੇ ਸਿੱਖ ਪਰਿਵਾਰ ਆ ਉਹ ਤਕਰੀਬਨ ਮੇਰੇ ਖਿਆਲ ਨਾਲ 10-15 ਹੋਣਗੇ। ਬਾਕੀ ਜਿਹੜੇ ਨੇਵੀ ਵਾਲੇ, ਜਿਹੜੇ ਪੰਜਾਬ ਤੋਂ ਜਿਹਨਾਂ ਦੀ ਡਿਊਟੀ ਹੈ, ਹਾਂਜੀ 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 ਹਾਂਜੀ, ਉਹ ਵੀ ਹੈਗੇ ਨੇ, ਇੱਥੇ ਰਹਿ ਰਹੇ ਨੇ। ਅਤੇ ਤਕਰੀਬਨ ਮਤਲਬ ਕਿ 20-25 ਜਿਹੜੇ ਪਰਿਵਾਰ ਇੱਥੇ ਹੈਗੇ ਨੇ ਸਿੱਖ, ਸਾਡੇ ਪੰਜਾਬ ਤੋਂ ਬਿਲੋਂਗ ਕਰਦੇ ਆ। ਠੀਕ। ਸਿੱਖ ਕਮਿਊਨਿਟੀ ਵਾਲੇ। ਠੀਕ ਠੀਕ ਠੀਕ। ਅਤੇ ਇਹ ਸੇਵਾਦਾਰ ਸੀ ਆਪਣੇ ਜੀ ਗੁਰੂ ਘਰ ਗੁਰਦੁਆਰਾ ਸਿੰਘ ਸਭਾ ਕੋਚੀ, ਸੂਬਾ ਕੇਰਲਾ। ਅਤੇ ਬਹੁਤ ਜੀਦਾਰੀ, ਬਹੁਤ ਮਾਦਰ ਮਾਣ ਸਤਿਕਾਰ ਕੀਤਾ ਖਾਲਸਾ ਜੀ ਨੇ ਜਦੋਂ ਆਪਾਂ ਆਏ ਹਾਂ। ਅਤੇ ਪਹਿਲੀ ਗੱਲ ਤਾਂ ਖਾਲਸਾ ਜੀ, ਮੈਂ ਰੋਟੀ ਖਾਧੇ ਨੂੰ ਬਹੁਤ ਹੈਰਾਨ ਹੋ ਗਿਆ, ਚੌਲੇ ਹੀ ਖਾਂਦਾ ਸੀਗਾ। ਅਤੇ ਇੱਧਰੋਂ ਆਪਣੇ ਇੱਧਰ ਖਾਲਸਾ ਜੀ ਹੋਣਾਂ ਨੇ, ਜਿਹੜੇ ਆਪਣੇ ਹੈੱਡ ਗ੍ਰੰਥੀ ਆ, ਉਹਨਾਂ ਨੇ ਵੀ ਰੋਟੀ ਬਣਾ ਕੇ ਖਿਲਾਈ। ਅਤੇ ਇੱਧਰੋਂ ਆਪਣੇ ਕੀਰਤਨੀ ਜਿਹੜੇ ਆ ਸਿੰਘ ਸਾਹਿਬ, ਉਹਨਾਂ ਨੇ ਵੀ 2 ਦਿਨ ਰੋਟੀ ਆਪਾਂ ਨੂੰ ਵਧੀਆ ਖਿਲਾਈ ਅਤੇ ਵਧੀਆ ਆਦਰ ਮਾਣ ਕੀਤਾ। ਬਹੁਤ ਬਹੁਤ ਧੰਨਵਾਦ ਜੀ। ਸਾਨੂੰ ਬਹੁਤ ਖੁਸ਼ੀ ਹੋਈ ਜੀ ਤੁਸੀਂ ਆਏ ਆ। ਨਹੀਂ, ਇਹ ਹੁੰਦਾ ਦਿਲ ਖੁਸ਼ ਹੋ ਗਿਆ, ਇੱਡੀ ਦੂਰ ਸਟੇਟ ਦੇ ਵਿੱਚ ਜਦੋਂ ਨਾ ਆਪਣਾ ਬੰਦਾ ਆਪਣੀ ਬੋਲੀ ਮਿਲ ਜਾਣੀ ਆ, ਉਹ ਮਾਣ ਹੀ ਵੱਖਰਾ ਮਹਿਸੂਸ ਹੁੰਦਾ ਹੋਵੇ, ਦਿਲ ਖੁਸ਼ ਹੋ ਜਾਂਦਾ। ਨਹੀਂ, ਤੁਹਾਡਾ ਵੀ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਮੈਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਘੋੜੇ ਦੀਆਂ ਲਗਾਮਾਂ ਆਪਾਂ ਛੱਡਤੀਆਂ ਆ ਜੀ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਅਤੇ ਆਇਆ ਜੀ ਕੋਚੀ ਸ਼ਹਿਰ, ਜਿੱਥੋਂ ਆਪਾਂ ਗੁਰੂ ਘਰ ਤੋਂ ਚੱਲੇ ਹਾਂ। ਅਤੇ ਸਫ਼ਰ ਦੇ ਦੌਰਾਨ ਆਪਾਂ ਨੂੰ ਸਭ ਤੋਂ ਵੱਧ ਜਿਹੜੀ ਸਪੋਰਟ ਮਿਲੀ ਹੈ ਨਾ, ਉਹ ਆਪਾਂ ਨੂੰ ਜਿੱਦਾਂ ਕੇਰਲਾ ਜਾ ਕੇ ਮਿਲੀ ਆ, ਕਿਉਂ ਕੇਰਲਾ ਦੇ ਲੋਕ ਬਹੁਤ ਪੜ੍ਹੇ ਲਿਖੇ ਅਤੇ ਬਹੁਤ ਸਮਝਦਾਰ ਅਤੇ ਫਿਟਨੈਸ ਨੂੰ ਪਿਆਰ ਕਰਨ ਵਾਲੇ ਆ, ਫਿਟਨੈਸ ਦਾ ਬਹੁਤ ਖਿਆਲ ਰੱਖਦੇ ਆ ਇੱਥੇ। ਅਤੇ ਇੱਥੇ ਆ ਕੇ ਆਪਣਾ ਥੋੜ੍ਹਾ ਜਿਹਾ ਲੈਂਗੁਏਜ ਦਾ ਚੱਕਰ ਪੈ ਜਾਂਦਾ, ਕਿਉਂਕਿ ਆਪਾਂ ਨੂੰ ਮਲਿਆਲਮ ਵੀ ਨਹੀਂ ਆਉਂਦੀ ਅਤੇ ਆਪਾਂ ਨੂੰ ਇੰਗਲਿਸ਼ ਵੀ ਨਹੀਂ ਆਉਂਦੀ। ਅਤੇ ਜੇ ਆਪਾਂ ਗੱਲ ਕਰਦੇ ਹਾਂ ਫਿਰ ਆਪਣੀ ਉਹਨਾਂ ਨੂੰ ਸਮਝ ਨਹੀਂ ਆਉਂਦੀ ਆਪਾਂ ਨੂੰ ਉਹਨਾਂ ਦੀ ਨਹੀਂ, ਅਤੇ ਉਹ ਆਲ ਦੀ ਬੈਸਟ ਕਹਿ ਦਿੰਦੇ ਆਪਾਂ ਨੂੰ। ਮਨਤੇਸ਼ ਭਾਜੀ ਚੰਗਾ, ਹਾਂ ਚੰਗਾ, ਇਹ ਬਾਈ ਆਪਾਂ ਨੂੰ ਖੁਸ਼ ਦਿਲ ਅਤੇ ਹਿੰਦੀ ਪੰਜਾਬੀ ਥੋੜ੍ਹੀ, ਸਤਿ ਸ਼੍ਰੀ ਅਕਾਲ, ਇਹ ਬੜਾ ਬਾਈ ਖੁਸ਼ ਦਿਲ ਆ, ਬਾਈ ਨਾਲ ਮਿਲ ਕੇ ਬਹੁਤ ਵਧੀਆ ਲੱਗਾ। ਬਾਈ ਆਪਣਾ ਨਾਮ ਬਤਾਓ। ਆਨੰਦ, ਆਨੰਦ, ਆਨੰਦ। 20 ਸਾਲ ਨੇਵੀ ਮੇ ਥਾ, ਤੋ ਅਭੀ ਇਧਰ ਹੀ ਹੂੰ ਘਰ ਮੇਰਾ। ਹਾਂ, 20 ਸਾਲ ਨੇਵੀ 'ਚ ਕੰਮ ਕੀਤਾ ਤੁਸੀਂ। ਬਾਈ ਕੋ ਦੇਖ ਕੇ ਹੀ ਲਗਾ ਕਿ ਇਸ ਪੱਕਾ ਕੁਝ ਬੜਾ ਕਰ ਰਹੇ, ਤੋ ਮੈਂ ਰੋਕ ਕੇ ਫਿਰ ਬੋਲੇ ਯਾ 2 ਮਿੰਟ ਤੋਂ ਮੇਰੇ ਕੋ ਬਾਅਦ। ਨਹੀਂ ਨਹੀਂ, ਅਤੇ ਬਾਈ ਕਹਿੰਦਾ ਹੁਣ ਬ੍ਰੇਕਫਾਸਟ ਕਰਾ ਕੇ ਫਿਰ ਤੁਰਨਾ ਤੈਨੂੰ, ਆਪਾਂ ਬ੍ਰੇਕਫਾਸਟ ਹੁਣ ਬਾਈ ਕੋ ਕਰਾਂਗੇ, ਆਨੰਦ ਬਾਈ ਕੋ। ਠੀਕ ਹੈ ਬਾਈ, ਥੈਂਕ ਯੂ ਬ੍ਰੇਕਫਾਸਟ ਕੇ ਲਈ। ਵੈਲਕਮ ਵੈਲਕਮ ਬਾਈ, ਫਿਰ ਮੰਨਿਆ ਬਾਈ ਕਹਿੰਦਾ ਬ੍ਰੇਕਫਾਸਟ ਕਰਾ ਕੇ ਹੀ ਤੈਨੂੰ ਭੇਜਣਾ ਆ, ਅਤੇ ਅੱਗੇ ਜਾ ਕੇ ਕਹਿੰਦਾ ਬ੍ਰੇਕਫਾਸਟ ਲਈ ਔਖਾ ਹੋ ਜਾਣਾ ਤੈਨੂੰ, ਸ਼ਹਿਰ ਤੋਂ ਬਾਹਰ ਨਿਕਲ ਕੇ, ਇਸ ਕਰਕੇ ਆ ਜਾ ਬ੍ਰੇਕਫਾਸਟ ਇਕੱਠੇ ਕਰਦੇ ਹਾਂ। ਬਾਈ ਧੰਨਵਾਦ, ਬਹੁਤ ਬਹੁਤ, ਨਹੀਂ ਨਹੀਂ ਥੈਂਕ ਯੂ, ਮੈਂ ਕਿਹਾ ਧੰਨਵਾਦ ਬ੍ਰੇਕਫਾਸਟ, ਹਾਂ ਬ੍ਰੇਕਫਾਸਟ ਕੇ ਲਈ ਆ ਜਾਓ। ਫਿਰ ਹੁਣ ਖਾਂਦੇ ਹਾਂ ਜੀ ਡੋਸਾ, ਇਹ ਸਪੈਸ਼ਲ ਆ ਇਹਨਾਂ ਦੀ ਸ਼ੌਪ ਦਾ। ਆਪਾਂ ਇਸ ਟਾਈਮ ਕੋਚੀ ਸ਼ਹਿਰ ਤੋਂ ਬਹੁਤ ਬਾਹਰ ਆ ਗਏ ਹਾਂ, ਯਾਨੀ ਕਿ ਘੱਟੋ ਘੱਟ 30-40 ਕਿਲੋਮੀਟਰ ਆਪਾਂ ਖੜ੍ਹੇ ਹਾਂ ਇਸ ਟਾਈਮ ਚਿਰਥਲਾ, ਚਿਰਥਲਾ ਯਾਨੀ ਸ਼ਹਿਰ ਦਾ ਨਾਂ ਹੈ ਚਿਰਥਲਾ, ਸੂਬਾ ਕੇਰਲਾ। ਅਤੇ ਕੋਚੀ ਸ਼ਹਿਰ ਦੇ ਵਿੱਚ ਵੀ ਦੇਖਣ ਘੁੰਮਣ ਫਿਰਨ ਵਾਲੀਆਂ ਜਗ੍ਹਾ ਤਾਂ ਬਹੁਤ ਸੀਗੀਆਂ, ਪਰ ਆਪਣਾ ਕੁਛ ਕਾਰਨਾਂ ਕਰਕੇ ਉੱਥੇ ਘੁੰਮਣ ਫਿਰਨਾ ਨਹੀਂ ਹੋਇਆ। ਅਤੇ ਆਪਾਂ ਗੁਰੂ ਘਰ ਹੀ ਇੱਕ ਦਿਨ ਪੂਰਾ ਰੈਸਟ ਕੀਤੀ ਅਤੇ ਗੁਰੂ ਘਰ ਹੀ ਰਹੇ ਹਾਂ। ਅਤੇ ਗੁਰੂ ਘਰ ਤੋਂ ਬਾਹਰ ਵੀ ਯਾਨੀ ਸ਼ਹਿਰ ਵੀ ਨਹੀਂ ਦੇਖਿਆ ਆਪਾਂ, ਸ਼ਹਿਰ ਵੀ ਨਹੀਂ ਦੇਖ ਹੋਇਆ ਆਪਣੇ ਕੋਲੋਂ। ਅਤੇ ਚਿਰਥਲਾ ਖੜ੍ਹੇ ਹਾਂ ਆਪਾਂ ਇਸ ਟਾਈਮ, ਇੱਥੇ ਜ਼ਿਆਦਾ ਕੋਚੀ ਵਾਲੀ ਸਾਈਡ 'ਤੇ ਜ਼ਿਆਦਾ ਆਪਣੇ ਕ੍ਰਿਸਚਨਾਂ ਦੀਆਂ ਹੀ, ਆਪਣੇ ਕੀ ਕਹਿੰਦੇ ਉਹਨੂੰ, ਕ੍ਰਿਸਚਨਾਂ ਦੀਆਂ ਚਰਚ ਆ, ਚਰਚ ਆ ਇੱਧਰ ਜ਼ਿਆਦਾ, ਚਰਚ ਦਾ ਇੱਧਰ ਯਾਨੀ 4-5 ਕਿਲੋਮੀਟਰ ਦੇ ਅਤੇ ਬਣੀ ਬਣੀ ਆ, ਸ਼ਹਿਰ ਦੇ ਵਿੱਚ ਵੀ ਅਤੇ ਸ਼ਹਿਰ ਤੋਂ ਬਾਹਰ ਵੀ। ਅਤੇ ਕਾਲਜ ਸਕੂਲਾਂ ਦੇ ਨਾਂ ਵੀ ਚਰਚਾਂ ਦੇ ਅਤੇ ਉਸੇ ਹੀ ਟੱਚ ਦੇ ਬੰਦਿਆਂ ਦੇ ਨਾਂ 'ਤੇ ਆ।
जिदा सामने कॉलेज है सेंट माइकल कॉलेज चिरथला। तो जिहड़ी गल आपां करदे सीगे एक बार पिछे जे वीडियो में गर्म पानी इत्थे हुंदा है, जिहड़े मर्जी होटल ते चल दो गर्म पानी का भी कारण है। इत्थे फूड विभाग दीआं हदायतां आ भई पानी गर्म ही रखना टेबल ते, तुसीं फिट भी यार ताई है, खान पीन का बहुत ध्यान रखते हैं केरला वाले। लो जी मैं कहा तुम्हें भी कहते क्यों ना भी रौड़की वाले ने केरला का कोई बीच ही नहीं दिखा लिया, देखो बीच केरला का। तो ये आप ना तो यार हम चेते भुल गया तो पुछ के आए सके बच्चा दसते हैं पुछ के, क्योंकि इधर छतरी कल्ली मीह के काम नहीं आती है, बहुत वर्त हो जाए छतरियाँ अच पता लगा। इधरों ही पुछ लेना बीच का ना की है, ये तूता मैं ना आया बीच ते घूम आया। आए हाए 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 जो इदा छल पी है ना स्वाद ही वखरा आ जाता रड़की वाले। इधर भी फॉरनर वीडियोग्राफी जोर कर रहे हैं, तस्वीर आ रही हो रही। स्वाद ही आ गया अज का यार बीचा देखते मन भरिया था, पर अज चेर बाद फिर आए बीच से तो नज़ारा जहा बच गया। बीच के दोपहर में फिर रौनक घटे ही होंगी आ, बीच का ना आ जी आलापी, तो शहर का नाम भी यही है, तो जिला भी यदा यही आ, सूबा केरला। तो यह आप जानकारी इतों ही ली आ, बाकी इन्ने आप सियाने नहीं आप नैट नुट तो कढ के देख लेंगे तो स्वाद आ पूरा ना नज़ारा बजा पाया पूरा। अ चेर बाद बीच वालू गेड़ा बजा तो मुड़ के ज्यादा ताजिया हो गई सारिया ही, नहीं तो नैशनल हाईवे शार्ट ने मत मारी पी है। इधर कोई थोड़े दिन के बिच बिच मेला जहा होके हटिया, तो हूँ उदा संदा टप्पा सारा सामभन डे आहो, तो आप लेट हो गए थोड़ा जहा कि घोड़ा किधर खड़ा अपना घोड़ा अपना खड़ा उधर हौली हौली वधीए हूँ घोड़े यार नूं क्यों लेंदे कि नहीं छतरी के फायदे लोग पूरा आप कला मीह तो ले दी है। एक इतने जगाड़ खड़ा किया है नहीं संदा द इंडियन नावल फास्ट अटैक क्राफ्ट इन इन की लिखा फिर FACT81 लिखा करके आप दसता थानू, बाकी इन्नी जानकारी नहीं समझ लियो हूँ की लिखा होगा यदि पंजाबी हिंदी जो मलयालम कन्नड़ बना लियो आप। लो जी बीच तो आप घोड़े दिन लगामा दतिया द्वार तो छड तो शहर आ अलापूजा सूबा केरला। ये थोड़े आप घूम के शहर के बच्चे मुड़ के नैशनल हाईवे छियाठ से चढ़ जाएंगे। नहीं घोड़िया इदा दिया गलिया ही है भी घोड़ा भजाने का बखरा ही स्वाद आता है। हाय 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 देखो तो घर ये है केरला केरला केरला। लो जी आ जड़े आप मुड़ के नैशनल हाईवे 66 से अपने सामने बोर्ड थोड़ा जूम कर लीजिए, ये हैगा जी कन्याकुमारी 238 त्रिवेंद्रम, यानी आप त्रिवेंद्रम कह दें त्रिवेंद्रम पूरम कुछ इदा लिखा कोलम, कन्याकुमारी 238 त्रिवेंद्रम 153 कोलम 82। आप 60 किलोमीटर का इड़ गेड़ आ गए हैं कोची तो कोलम तक पहुँचा, 82 किलोमीटर अपना रह गया आ,
ਇਹ ਤਾਂ ਨਿਕਲ ਜਾਣਾ ਸੌਖਾ ਹੀ ਅੱਜ ਹੁਣ ਜਾਣੀ ਕਿ ਆਪਾਂ 20 ਕਿਲੋਮੀਟਰ ਕੱਢ ਕੇ ਰੈਸਟ ਕਰਾਂਗੇ 2 ਕੁ ਘੰਟੇ ਅਤੇ ਬਾਕੀ 60 ਆਪਾਂ ਬਾਅਦ 'ਚ ਕੱਢ ਲੈਣੇ ਆ ਸ਼ਾਮ ਦੇ ਟਾਈਮ ਵਾਹ ਜੀ ਵਾਹ ਇੱਦਾਂ ਧੁੱਪ ਦੇ ਵਿੱਚ ਨਾ ਫਿਰ ਹਰਿਆਲੀ ਜੀ ਦੇਖ ਕੇ ਨਜ਼ਾਰਾ ਵੱਜਦਾ ਰਹਿੰਦਾ ਆ ਪਨਵੇਲ ਕੋਚੀ ਕੰਨਿਆ ਕੁਮਾਰੀ ਨੈਸ਼ਨਲ ਹਾਈਵੇ 66 ਯਾਨੀ ਕਿ ਨੈਸ਼ਨਲ ਹਾਈਵੇ 66 ਇੱਦਾਂ ਆਲੇ ਦੁਆਲੇ ਨਾਰੀਅਲ ਦੇ ਦਰਖਤ ਜਿਹਾ ਆ ਅਤੇ ਨਜ਼ਾਰਾ ਆਈ ਜਾਂਦਾ ਆ ਜਾਣ ਆਪਾਂ ਦੇਣਾ ਨਹੀਂ ਰੁੜਕੀ ਵਾਲਿਆ ਆਪਣਾ ਆਹ ਖਾਣਾ ਪੀਣਾ ਰਹਿ ਗਿਆ ਹੋਵੇਗਾ ਪੱਤਿਆਂ ਵਾਲਾ ਅਤੇ ਇੱਦਾਂ ਵਿਛਾ ਦਿੰਦੇ ਆ ਅਤੇ ਆਪਾਂ ਹੁਣ ਖਾ ਲਿਆ ਜਿੱਦਾਂ ਖਾ ਕੇ ਨੂੰ ਇਕੱਠਾ ਕਰ ਦੇਣਾ ਅਤੇ ਇਕੱਠਾ ਕਰਕੇ ਆਪਾਂ ਡਸਟਬੀਨ ਛੱਡ ਦੇਣਾ ਵੈਸੇ ਉਹ ਵੀ ਚੱਕ ਲੈਂਦੇ ਆ ਪਰ ਆਪਾਂ ਆਪ ਹੀ ਡਸਟਬੀਨ ਸਿੱਟਾਂਗੇ ਅਤੇ ਸਾਰੇ ਦੇਖ ਲਓ ਪੱਤਿਆਂ 'ਤੇ ਖਾਂਦੇ ਆ ਇਹ ਸੀਗਾ ਆਪਣਾ ਵੀ ਆਪਾਂ ਨੇ ਇਹ ਟੇਸਟ ਕਰਨਾ ਆ ਕਰਨਾ ਹੀ ਪੈ ਜਾਂਦਾ ਦੇਖ ਲਓ ਸਾਰੇ ਜਿੱਥੇ ਆਪਾਂ ਰੁਕੇ ਹਾਂ ਜੀ ਰੋਟੀ ਖਾਣ ਇਹ ਸ਼ਹਿਰ ਦਾ ਨਾਂ ਆ ਹਰੀ ਪਾੜ ਪੜ੍ਹ ਲਈਏ ਹਰੀ ਪਾੜੀ ਹਰੀ ਪਾੜ ਹਰੀ ਪਾੜ ਹਰੀ ਪਾੜ ਇੱਦਾਂ ਹਰੀ ਪਾੜ ਹਰੀ ਪਾੜ ਅਤੇ ਹੁਣ ਦੇਖਦੇ ਹਾਂ ਕਿਤੇ ਛਾਂ 'ਚ ਇੱਥੇ ਤਾਂ ਰਸ਼ ਬਹੁਤ ਆ ਰੈਸਟ ਕਰਨ ਨੂੰ ਕਿਤੇ ਛਾਂ 'ਚ ਰੈਸਟ ਕਰਦੇ ਹਾਂ ਘੰਟਾ ਕੁ ਅਤੇ ਵਧਾਂਗੇ ਸਫ਼ਰ ਵੱਲ ਨੂੰ ਅਤੇ ਦੇਖਦੇ ਹਾਂ ਕਿੱਥੇ ਕੁ ਮਿਲਦੀ ਹੈ ਥਾਂ ਕਿਤੇ ਛਾਂ 'ਚ ਛਾਂ 'ਚ ਘਟਿਆ ਧੁੱਪਿਆ ਕਿਤੇ ਉਹ ਮੈਂ ਕਿਹਾ ਘੋੜੇ ਤਾਂ ਬਥੇਰੇ ਝੂਟੇ ਲੈ ਲਏ ਆ ਝੂਲੇ 'ਤੇ ਝੂਟੇ ਲੈ ਲਈਏ ਇਹ ਆਪਾਂ ਨੂੰ ਉੱਥੋਂ ਨਿਕਲਦਿਆਂ ਨੂੰ ਨਾ ਜਦੋਂ ਰੋਟੀ ਖਾ ਕੇ ਨਿਕਲੇ ਹੋਸਪਿਟਲ ਦੱਸ ਪਿਆ ਆਪਾਂ ਘੋੜਾ ਹੋਸਪਿਟਲ ਲੈ ਜਾਂਦਾ ਅਤੇ ਹੋਸਪਿਟਲ ਆ ਕੇ ਨਜ਼ਾਰੇ ਨਾਲ ਸ਼ਾਮੀ ਬੈਠੇ ਹਾਂ ਰਿਜ਼ਿਊਮਿੰਗ ਰਾਈਡ ਇੱਕ ਤਾਂ ਇਹ ਬਹੁਤ ਸਿਰ ਖਾਂਦੀ ਉਹਦਾ ਚੇਤਾ ਭਰ ਜਾਂਦਾ ਬੰਦ ਕਰਨ ਦਾ ਅਤੇ ਹੁਣ ਆਪਾਂ ਇੱਥੋਂ 3 ਕੁ ਵਜੇ ਚੱਲਾਂਗੇ ਹਾਲੇ ਅੱਧਾ ਘੰਟਾ ਪਿਆ ਆ ਥੋੜ੍ਹਾ ਜਿਹਾ ਮੌਸਮ ਸਹੀ ਹੋ ਜਾਵੇ ਲਓ ਜੀ ਛੱਡਤੀਆਂ ਫਿਰ ਆਪਾਂ ਲਗਾਵਾਂ ਘੋੜੇ ਦੀਆਂ ਰੋਟੀ ਪਾਣੀ ਖਾ ਕੇ ਅਤੇ 1.5-2 ਘੰਟੇ ਰੈਸਟ ਕਰਕੇ ਹਾਂ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ ਬਾਟਮ ਕੁੱਟੀ ਬਾਟਮ ਜ਼ਿਲ੍ਹਾ ਕੋਲਮ ਅਤੇ ਮੈਂ ਕਿਹਾ ਐਨਰਜੀ ਡਾਊਨਲੋਡ ਕਰ ਲਈਏ ਜੀ ਉਸਨੇ ਦੁਕਾਨ ਥੋੜ੍ਹੀ ਜਿਹੀ ਉਹ ਕਾਂਲੇ ਰੁਕੇ ਸੀ ਅਤੇ ਉਹ ਕਰ ਲਈਏ ਆਪਾਂ ਹੁਣ ਦੁਆਰ ਤੋਂ ਛੱਡਦੇ ਹਾਂ ਫਿਰ ਲਗਾਵਾਂ ਘੋੜੇ ਦੀਆਂ ਕੋਲਮ ਤੱਕ ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ ਲਓ ਜੀ ਜੂਸ ਨਾਲ ਐਨਰਜੀ ਬਣਾ ਕੇ ਬੋਟੀ ਕੁੱਟੀ ਬਾਟਮ ਤੋਂ ਛੱਡਤੀਆਂ ਆਪਾਂ ਲਗਾਵਾਂ ਘੋੜੇ ਦੀਆਂ ਹੁਣ ਜਿੱਥੇ ਤੱਕ ਆਪਾਂ ਨੂੰ ਗਗਨਦੀਪ ਬਾਈ ਨੇ ਲੋਕੇਸ਼ਨ ਭੇਜੀ ਆ ਕੋਲਮ ਤੱਕ ਦੀ ਲੋਕੇਸ਼ਨ ਬਾਈ ਨੇ ਭੇਜੀ ਆ ਅਤੇ ਉੱਥੇ ਤੱਕ ਹੁਣ ਭਜਾਉਂਦੇ ਹਾਂ ਘੋੜਾ ਹੈਲੋ ਸਰ ਵਾਟ ਯੂਅਰ ਨੇਮ ਬੋਰਿਸ ਵਿਦ ਯੂਅਰ ਕੰਟਰੀ ਰਸ਼ੀਆ ਇਹ ਆ ਜੀ ਬੋਰਿਸ ਸਰ ਅਤੇ ਰਸ਼ੀਆ ਤੋਂ ਬਿਲੋਂਗ ਕਰਦੇ ਆ ਇਹਨਾਂ ਨੂੰ 7 ਮਹੀਨੇ ਹੋ ਗਏ ਆ ਟਰੈਵਲਿੰਗ ਕਰਦਿਆਂ ਨੂੰ ਇਹ ਰਸ਼ੀਆ ਤੋਂ ਦਿੱਲੀ ਟੂ ਲਦਾਖ ਟੂ ਨੇਪਾਲ ਨੇਪਾਲ ਟੂ ਕਲਕੱਤਾ ਹੈ ਦਾਰਜਲਿੰਗ ਟੂ ਬੰਗਲਾਦੇਸ਼ ਨਾ ਬੰਗਲਾਦੇਸ਼ ਟੂ ਕਲਕੱਤਾ ਕਲਕੱਤਾ ਤੋਂ ਜੀ ਫਿਰ ਮੁੰਬਈ ਤੋਂ ਆਪਣੇ ਗੋਆ ਤੋਂ ਕਰਨਾਟਕਾ ਤੋਂ ਕੇਰਲਾ ਅਤੇ 7 ਮਹੀਨੇ ਹੋ ਗਏ ਇਹਨਾਂ ਨੂੰ ਟਰੈਵਲਿੰਗ ਕਰਦਿਆਂ ਨੂੰ ਇਹ ਟਰੈਵਲਿੰਗ ਕਰਦੇ ਆ ਆਪਣੇ ਬੱਸ ਜਿਹੜੀ ਟ੍ਰੇਨ ਦਾ ਵੀ ਸਫ਼ਰ ਕਰਦੇ ਆ ਅਤੇ ਆਪਣੇ ਲੈਫਟ ਜ਼ਰੀਏ ਵੀ ਜੇ ਕਿਤੇ ਬਾਈਕ ਮੋਟਰਸਾਈਕਲ ਤੋਂ ਲੈਫਟ ਮਿਲ ਜਾਵੇ ਉਸ ਜ਼ਰੀਏ ਵੀ ਕਰਦੇ ਆ ਅਤੇ ਬਾਕੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਸਭ ਤੋਂ ਪੁੱਛ ਕੇ ਆਪਾਂ ਸਰ ਨੂੰ ਪੁੱਛਿਆ ਸੀ ਗੂਗਲ ਕਰਕੇ ਆਪਾਂ ਕਰ ਲਈ ਦੀ ਇੰਗਲਿਸ਼ 'ਚ ਗੱਲਬਾਤ ਅਤੇ ਪੈਸਿਆਂ ਦਾ ਪੁੱਛਿਆ ਸੀ ਆਪਾਂ 7 ਮਹੀਨਿਆਂ ਦਾ ਵੀ ਕਿੱਦਾਂ ਖਰਚਾ ਕੀ ਉਹ ਕਹਿੰਦੇ ਬਈ ਇਹਦਾ ਕੋਈ ਹਾਲੇ ਹਿਸਾਬ ਕਿਤਾਬ ਲਾਇਆ ਵੀ ਵੀਜ਼ਾ ਵੀ ਲੈਣਾ ਪੈਂਦਾ ਆ ਜਿੱਦਾਂ ਨੇਪਾਲ ਦਾ ਇਹਨਾਂ ਨੂੰ
ਬੰਗਲਾਦੇਸ਼ ਦਾ ਇੱਦਾਂ ਫਿਰ ਟਰੈਵਲਿੰਗ ਲਈ ਟੈਕਟਾਂ ਉਹਦਾ ਕਹਿੰਦੇ ਹਲੇ ਕੋਈ ਹਿਸਾਬ ਨਹੀਂ ਲਾਇਆ ਹੈਗਾ ਕੋਈ ਵੀ ਇਹ ਹੀ ਵਧੀਆ ਘੁਮੱਕੜ ਦੀ ਨਿਸ਼ਾਨੀ ਹੁੰਦੀ ਉਹਦੀ ਹਿਸਾਬ ਕਿਤਾਬ ਨਹੀਂ ਰੱਖਦੇ ਤਾਂ ਸਫ਼ਰ ਦਾ ਆਨੰਦ ਵੀ ਫੇਰੇ ਹੀ ਆਉਂਦਾ ਆ ਜਿੱਦਾਂ ਆਪਾਂ ਨੂੰ ਵੀ ਨਹੀਂ ਹਲੇ ਪਤਾ ਆਪਣਾ ਖਰਚਾ ਕਿੰਨਾ ਹੋ ਗਿਆ ਤੋ ਸਰ ਥੈਂਕ ਯੂ ਆਪਸੇ ਮੇਰੇ ਕੋਲ ਬਹੁਤ ਅੱਛਾ ਲਗਾ ਨਾਈਸ ਮੀਟ ਯੂ ਓਕੇ ਸਰ ਹੋਰ ਆਪਣੇ ਬਾਹਰਲੇ ਫੋਰਨਾਂ ਬੰਦਿਆਂ ਨੂੰ ਕੁਛ ਪਤਾ ਹੋਵੇ ਚਾਹੇ ਨਾ ਪਤਾ ਹੋਵੇ ਪਰ ਦਰਬਾਰ ਸਾਹਿਬ ਬਾਰੇ ਚੰਗੀ ਤਰ੍ਹਾਂ ਜਾਣਦੇ ਹੁੰਦੇ ਤੇ ਫਿਰ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਦਰਬਾਰ ਸਾਹਿਬ ਦਾ ਨਾਂ ਲੈਂਦੇ ਆ ਤੇ ਹੁਣ ਬਾਈ ਨਾਲ ਗੱਲਾਂ ਚੱਲਦੀਆਂ ਆਪਾਂ ਗੂਗਲ ਕਰਕੇ ਗੱਲ ਕਰ ਲਈਦੀ ਆ ਇਹ ਆਪਾਂ ਤਰੀਕਾ ਵਧੀਆ ਲੱਭ ਗਿਆ ਆ ਤੇ ਬਾਈ ਨੇ ਦੱਸਿਆ ਬਈ ਅੰਮ੍ਰਿਤਸਰ ਗਏ ਸੀਗੇ ਵੀ ਪੰਜਾਬ ਵਿੱਚ ਤੇ ਆਪਣਾ ਨਿਸ਼ਾਨ ਸਾਹਿਬ ਦੇਖ ਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਫਿਰ ਅੰਮ੍ਰਿਤਸਰ ਦੀ ਗੱਲ ਚੱਲੀ ਥੈਂਕ ਯੂ ਸਰ ਲਓ ਜੀ ਆਪਾਂ ਪਹੁੰਚ ਗਏ ਹਾਂ ਸ਼ਕਤੀ ਕਲਮ ਸੂਬਾ ਕੇਰਲਾ ਅਤੇ ਸਫ਼ਰ ਆਪਣਾ ਇੱਥੋਂ ਰਹਿ ਗਿਆ ਆ ਕਾਲੂਮ ਦਾ ਕੋਲਮ ਦਾ ਕੋਲਮ ਕੋਲਮ ਦੀ ਡੈਸਟੀਨੇਸ਼ਨ ਆ ਆਪਣੀ ਅੱਜ ਦੀ ਜਿੱਥੇ ਆਪਾਂ ਪਹੁੰਚਣਾ ਆ 10 ਕੁ ਕਿਲੋਮੀਟਰ ਦਾ ਰਹਿ ਗਿਆ ਆ ਕੋਚੀ ਤੋਂ ਜਾਂਦੇ ਆਪਾਂ ਚੱਲਦੇ ਹਾਂ ਇੱਧਰ ਨੂੰ ਜ਼ਿਆਦਾ ਕ੍ਰੈਸਚਨ ਲੋਕ ਆ ਜਿਹੜੀ ਬਸੂ ਆ ਅਤੇ ਆਪਾਂ ਨੂੰ ਚਰਚਾਂ ਤਾਂ ਹਰੇਕ ਪਿੰਡ ਹਰੇਕ ਸ਼ਹਿਰ 'ਚ ਇੱਧਰ ਨੂੰ ਦੇਖਣ ਨੂੰ ਮਿਲਦੀਆਂ ਆ ਮੈਂ ਜਿੱਦਾਂ ਤੁਹਾਨੂੰ ਦਿਖਾਲਦੇ ਹਾਂ ਇੱਥੇ ਵੀ ਇੱਦਾਂ ਆਪਾਂ ਨੂੰ 4-5 ਕਿਲੋਮੀਟਰ 'ਤੇ ਇਹ ਤਾਂ ਵੈਸੇ ਛੋਟੀ ਆ ਚਰਚ ਵੈਸੇ ਬਹੁਤ ਵੱਡੀਆਂ ਵੱਡੀਆਂ ਚਰਚਾਂ ਬਣੀਆਂ ਆ ਇੱਧਰ ਇੱਧਰ ਈਸਾਈ ਵੱਧ ਗਿਣਤੀ 'ਚ ਆ ਆਪਣੇ ਕੋਚੀ ਸ਼ਹਿਰ 'ਚ ਵੀ ਅਤੇ ਕੋਚੀ ਤੋਂ ਜਿਹੜਾ ਆਪਾਂ ਸਫ਼ਰ ਕਰ ਰਹੇ ਹਾਂ ਕੋਲਮ ਵੱਲ ਨੂੰ ਵੀ ਸੂਬਾ ਕੇਰਲਾ ਹੋਰ ਯਾਰ ਸਵਰਗ ਕਿਤੇ ਇਹਦੇ ਨਾਲੋਂ ਜ਼ਿਆਦਾ ਸੋਹਣਾ ਤਾਂ ਨਹੀਂ ਹੋਣਾ ਹੈ ਕਿ ਨਹੀਂ ਜੰਨਤ ਮੈਂ ਗਿਆ ਨਜ਼ਾਰੇ ਹੀ ਆ ਹੋਰ ਕਿਹੜੇ ਕਹਿੰਦਾ ਸਵਰਗ ਵਿੱਚ ਫੁੱਲ ਲੱਗੇ ਹੋਣੇ ਆ ਅਕਾਲ ਪੁਰਖ ਨਾ ਤੁਸੀਂ ਘਰੋਂ ਨਿਕਲੋ ਰਾਸਤੇ ਆਪੇ ਬਣਾਉਂਦਾ ਰਹਿੰਦਾ ਆ ਮਹਾਰਾਜ ਅਤੇ ਜਿੱਦਾਂ ਹੁਣ ਆਪਾਂ ਅੱਜ ਸੋਚਦੇ ਸੀਗੇ ਵੀ ਟੈਂਟ ਕਿੱਥੇ ਲਾਵਾਂਗੇ ਹੈ ਨਾ ਕਿੱਥੇ ਰੁਕਾਂਗੇ ਤਾਂ ਆਪਾਂ ਨੂੰ ਆਪਣੇ ਸ਼ਹਿਰ ਕੋਲਮ ਆ ਨਾ ਇਹ ਹਾਂ ਇਹ ਕੋਲਮ ਕੋਲਮ ਆਪਾਂ ਪਹੁੰਚੇ ਜਿੱਥੇ ਆਪਾਂ ਨੂੰ ਬਾਈ ਨੇ ਲੋਕੇਸ਼ਨ ਭੇਜੀ ਸੀ ਗਗਨਦੀਪ ਨੇ ਅਤੇ ਆਪਣੇ ਮਗਰ ਟੀ ਸ਼ਰਟ ਅਤੇ ਸੰਤਾਂ ਦੀ ਫੋਟੋ ਅਤੇ ਪੰਜਾਬ ਪੜ੍ਹ ਕੇ ਅਤੇ ਬਾਈ ਹੁਣੀ ਆਪਾਂ ਨੂੰ ਰੋਕ ਲਿਆ ਮੋਟਰਸਾਈਕਲ 'ਤੇ ਆ ਬਾਈ ਹੁਣੀ ਬਾਈ ਹੁਣਾਂ ਦਾ ਨਾਂ ਹੈ ਸ਼ੰਕਰ ਹੈ ਨਾ ਜੀ ਸ਼ੰਕਰ ਬਾਈ ਆ ਇਲਾਹਾਬਾਦ ਤੋਂ ਆ ਇੱਧਰ ਜੋਬ ਕਰਦੇ ਆ ਕਿੰਨੇ ਕਿੰਨੇ ਸਾਲ ਹੋ ਗਏ ਬਾਈ ਇੱਧਰ 2 ਸਾਲ ਹੋ ਗਿਆ 2 ਸਾਲ ਹੋ ਗਏ ਆ ਅਤੇ ਇਹ ਕਹਿੰਦੇ ਇੱਥੇ ਰੁਕਣ ਨੂੰ ਮੈਂ ਕਿਹਾ ਬਾਈ ਵੀ ਥੋੜ੍ਹੇ ਸਫ਼ਰ ਕੱਢਣਾ ਹਾਲੇ ਕਹਿੰਦੇ ਅੱਗੇ 10 ਕਿਲੋਮੀਟਰ 'ਤੇ ਆਪਣਾ ਹੈਗਾ ਆ ਤਾਂ ਉੱਥੇ ਤਾਮ ਜਾਮ ਰਹਿਣ ਰੂਣ ਦਾ ਅਤੇ ਉੱਥੇ ਬਾਈ ਦੇ ਫਰੈਂਡ ਆ ਆਪਣੇ ਉੱਤਮ ਤਿਵਾੜੀ ਹੈ ਨਾ ਉੱਤਮ ਤਿਵਾੜੀ ਉਹਨਾਂ ਨੂੰ ਬਾਈ ਨੇ ਫੋਨ ਕਰਤਾ ਅਤੇ ਆਪਾਂ ਨੂੰ ਦੇ ਤਾ ਨੰਬਰ ਅਤੇ ਹੁਣ ਆਪਾਂ ਉੱਥੇ ਪਹੁੰਚਾਂਗੇ ਬਾਈ ਨੂੰ ਕਰਾਂਗੇ ਫੋਨ ਅਤੇ ਆਪਣਾ ਰਾਤ ਦਾ ਰੁਕਣ ਦਾ ਉੱਥੇ ਹੋਊਗਾ ਅਤੇ ਬਾਈ ਬਹੁਤ ਬਹੁਤ ਧੰਨਵਾਦ ਹੈ ਨਾ ਥੈਂਕ ਯੂ ਮੇਰਾ ਇੱਦਾਂ ਮਾਲਕ ਨਾ ਪਰਮਾਤਮਾ ਆਪੇ ਹੀ ਰਾਹ ਬਣਾ ਦਿੰਦਾ ਆ ਬਾ ਘਰੋਂ ਨਿਕਲਣਾ ਪੈਂਦਾ നല്ലൊരു കൈഡിയാണ്
ਸ਼ੰਕਰ ਇਹਨਾਂ ਨੂੰ ਤੁਸੀਂ ਜਾਣਦੇ ਹੀ ਆ, ਪਹਿਲੀ ਕਲਿੱਪ ਵਿੱਚ ਤੁਸੀਂ ਦੇਖ ਚੁੱਕੇ ਆ ਸ਼ੰਕਰ ਬਾਈ। ਅਤੇ ਸ਼ੰਕਰ ਬਾਈ ਹੁਣ ਇੱਥੇ ਆਪਣੇ ਕੋਲ ਆਏ ਆ 12-15 ਕਿਲੋਮੀਟਰ। ਸ਼ੰਕਰ ਬਾਈ ਬਹੁਤ ਧੰਨਵਾਦ, ਪਹਿਲਾਂ ਤਾਂ ਇਹ ਰੁਕਣ ਲਈ ਸਾਰਾ ਕੁਛ ਕਰਨ ਲਈ, ਅਤੇ ਦੂਜਾ ਧੰਨਵਾਦ ਜਿਹੜਾ ਤੁਸੀਂ ਫੇਰ ਭਾਅ ਜੀ 10-12 ਕਿਲੋਮੀਟਰ ਚੱਲ ਕੇ ਇੱਥੇ ਤੱਕ ਆਏ ਨੇ ਨਾ, ਬਹੁਤ ਬਹੁਤ ਧੰਨਵਾਦ ਬਾਈ ਆਪਕਾ। ਅਤੇ ਇੱਧਰ ਸ਼ੰਕਰ ਭਾਅ ਜੀ ਹੁਣਾਂ ਨੇ ਆਪਣੇ ਨੇ ਇੱਧਰ ਤਿਵਾੜੀ ਬਾਈ ਹੁਣਾਂ ਨੂੰ ਫੋਨ ਕੀਤਾ ਸੀਗਾ ਆਪਣੇ ਰੁਕਣ ਲਈ। ਹਾਂ ਅਤੇ ਹਾਂਜੀ ਬਾਈ ਸਾਰੇ ਠੀਕ ਹੈ ਸਰ ਆਪਕਾ ਆਪਕਾ ਬਾਈ ਮੈਂ ਜਲੰਧਰ ਡਿਸਟ੍ਰਿਕਟ ਪੰਜਾਬ ਤੇ ਭਾਈਆ ਇੱਕ ਬਾਤ ਬਤਾਨਾ ਆਪ ਸਭੀ ਇੱਕ ਹੀ ਸਟੇਟ ਕੇ ਹੋ ਕਿ ਅਲੱਗ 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 ਹੈ ਠੀਕ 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 ਹਾਂ ਠੀਕ ਹੈ ਬਾਈ ਰਵੀ ਸਿੰਘ ਹੈ ਹਾਂ ਠੀਕ ਹੈ ਹਾਂ ਹਾਂ ਮੈਂ ਦੋਨੀ ਹਾਂ ਠੀਕ ਠੀਕ ਬਾਈ ਠੀਕ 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 ਹੈ ਹਾਂ ਠੀਕ ਠੀਕ ਬਿਹਾਰ ਦੇ ਨਾ ਹਾਂ ਇਹਨੇ ਕਹਾ ਬਾਈ ਨੇ ਬਤਾਇਆ ਪਹਿਲੇ ਬਾਹਰ ਮਿਲੇ ਥੇ ਹਾਂ ਭਾਜੀ ਬਾਈ ਹਾਂ ਸ਼ੰਕਰ ਬਾਈ ਸ਼ੰਕਰ ਬਿਲਕੁਲ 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 ਬਾਈ ਸਭੀ ਕਾ ਯਾਨੀ ਕਿ ਦਿਲ ਸੇ ਨਾ ਹਾਂ ਠੀਕ ਜਾਣੀ ਕਿ ਇੱਦਾਂ ਬਾਈਆਂ ਨੇ ਜਦੋਂ ਆਪਾਂ ਆਏ ਹਾਂ ਪਹਿਲਾਂ ਆਪਾਂ ਨੂੰ 10-12 ਜਾਣੇ ਰੋਡ ਤੋਂ ਲੈਣ ਗਏ ਆ ਅਤੇ ਬਹੁਤ ਉਦੋਂ ਚੰਗਾ ਲੱਗਾ ਜਦੋਂ ਭਾਅ ਜੀ ਸੜਕ 'ਤੇ ਲੈਣ ਨਹੀਂ ਗਏ ਉਸ ਵਕਤ ਮੇਰੇ ਦਿਲ ਕੋ ਬਹੁਤ ਅੱਛਾ ਲੱਗਾ ਕਿ ਆਪ 10-12 ਜਾਣੇ ਲੈਣੇ ਆਏ ਬਹੁਤ ਬਹੁਤ ਅੱਛਾ ਲੱਗਾ ਬਾਈ ਅਤੇ ਬਾਕੀ ਖਾਣੇ ਕੇ ਲਈ ਸਭੀ ਕਾ ਬਹੁਤ ਬਹੁਤ ਧੰਨਵਾਦ ਦਿਲ ਸੇ ਹੈ ਸ਼ੰਕਰ ਬਾਈ ਆਪਕਾ ਵੀ ਬਹੁਤ ਬਹੁਤ ਯਾਰ ਧੰਨਵਾਦ ਹੈ ਨਾ ਸਭ ਕੁਛ ਆਪਕੀ ਵਜ੍ਹਾ ਤੇ ਹਾਂ ਭਗਵਾਨ ਨੇ ਚਾਹ ਤੋਂ ਇਲਾਹਾਬਾਦ ਵੀ ਜ਼ਰੂਰ ਆਏਗੀ ਹਮਾਰੀ ਗਰਲਫ੍ਰੈਂਡ ਕਾ ਨਾਮ ਮੀਨੂ ਹੈ ਉਸਕੇ ਲਈ ਹਮੇਸ਼ਾ ਦੁਆ ਮੰਗੀ ਹੈ ਹਮੇਸ਼ਾ ਬਨੇ ਰਹੇ ਖੁਸ਼ਹਾਲ ਹਾਂ ਬਾਈ ਮੀਨੂ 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 ਠੀਕ ਠੀਕ ਬਾਈ ਧੰਨਵਾਦ ਠੀਕ ਇਧਰ ਆ ਬਾਈ ਹੁਣ ਹੈਲੋ ਬਾਈ ਆਪਣਾ ਨਾਮ ਬਤਾਓ ਬਾਈ ਆਦਿਲ ਆਦਿਲ ਹੈ ਨਾ ਆਪਣਾ ਬਾਈ ਸੂਰਤ ਸੂਰਜ ਸੂਰਜ ਕੁਮਾਰ ਤਿਵਾੜੀ ਹੈ ਨਾ ਠੀਕ ਠੀਕ ਬਾਈ ਆਪ ਰਾਸਤੇ ਮੇ ਅੱਛੇ ਸੇ ਜਾਈਏ ਔਰ ਹਮ ਸਭ ਦੁਆ ਕਰੇਂਗੇ ਆਪਕੇ ਲਈ ਆਪ ਵੀ ਕੀਜੀਏਗਾ ਵਹਾਂ ਜਾ ਕੇ ਨਹੀਂ ਨਹੀਂ ਬਾਈ ਮੈਂ ਵੀ ਆਪਕੀ ਦਿਲ ਸੇ ਦੁਆ ਕਰੂੰਗਾ ਆਪ ਵੀ ਸਦਾ ਖੁਸ਼ਹਾਲ ਔਰ ਚੜ੍ਹਦੀ ਕਲਾ ਮੇ ਰਹੋ ਭਗਵਾਨ ਆਪਕੋ ਹਮੇਸ਼ਾ ਖੁਸ਼ੀਆਂ ਦੇ ਠੀਕ ਹੈ ਜੀ ਇਹ ਸਾਰੇ ਬਾਈ ਆਪਣੇ ਅਤੇ ਸਾਰੇ ਬਾਈ ਆਪਣਾ ਹੈ ਹਾਂ ਬਾਈ 18 ਕੋ ਫਲਾਈਟ ਹੈ ਜਾਏਂਗੇ ਬੱਲਾਪੁਰ 18 ਤਾਰੀਖ ਕੋ ਆਪਕੀ ਫਲਾਈਟ ਹੈ ਲਖਨਊ ਪਹੁੰਚੇਗੇ ਜਾਏਂਗੇ 1 ਤਾਰੀਖ ਕੋ ਅਯੋਧਿਆ ਅਯੋਧਿਆ ਮੰਦਿਰ ਮੇ ਹਾਂ ਹਾਂ ਸਹੀ ਹੈ ਸਹੀ ਹੈ ਬਿਲਕੁਲ ਸਭੀ ਜੈ ਸ਼੍ਰੀ ਰਾਮ ਸਭੀ ਅਯੋਧਿਆ ਕੇ ਲਈ ਜਾ ਰਹੇ ਹੈ ਨਾ ਮੈਂ ਦੇਖਾ ਬਾਈ ਵੀ ਜਾ ਰਹਾ ਹੈ ਬਾਈ ਵੀ ਜਾ ਰਹਾ ਹੈ ਬਾਈ ਕਾ ਤੋ ਆਲਰੇਡੀ ਵਹਾਂ ਪੇ ਬਗਲ ਮੇ ਹੀ ਘਰ ਹੈ ਔਰ ਹਾਂ ਉਹਨਾਂ ਨੇ ਬਤਾਇਆ ਰਵੀ ਭਈਆ ਤੋ ਪਾਸ ਮੇ ਹੀ ਘਰ ਹੈ ਠੀਕ ਠੀਕ ਰਵੀ ਭਈਆ ਮਾਤਰ 22 ਕਿਲੋਮੀਟਰ ਪੇ ਘਰ ਠੀਕ ਠੀਕ ਅਯੋਧਿਆ ਸੇ ਮਾਤਰ 22 ਕਿਲੋਮੀਟਰ 22 ਕਿਲੋਮੀਟਰ ਕੌਣ ਸਾ ਸ਼ਹਿਰ ਪੜਤਾ ਹੋਗਾ ਬਲਰਾਮਪੁਰ ਬਲਰਾਮਪੁਰ ਹੈ ਭਗਵਾਨ ਰਾਮ ਜੋ ਹਮਾਰੇ ਪੜਦਾਰ ਹੈ ਠੀਕ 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 ਰਿਸ਼ਤੇਦਾਰ ਹੈ ਆਪਕੇ ਹਾਂ ਸਹੀ ਹੈ ਸਹੀ ਸਹੀ ਹੈ ਬਾਈ ਤਾਂ ਠੀਕ ਹੈ ਬਾਈ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਨਾ ਸ਼ੰਕਰ ਭਾਜੀ ਬਹੁਤ ਧੰਨਵਾਦ ਦਿਲ ਦੇ ਬਾਈ ਹਾਂਜੀ ਕਿੱਦਾਂ ਜੀ ਅੱਜ ਦੀ ਵੀਡੀਓ ਵੇ ਕਿੱਦਾਂ ਲੱਗੀ ਜੇ ਵਧੀਆ ਲੱਗੀ ਤਾਂ ਬੇਨਤੀ ਆ ਰੌੜਕੀ ਵਾਲੇ ਵੱਲੋਂ ਰੌੜਕੀ ਵਾਲੇ ਘੋੜੇ ਵੱਲੋਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਅਤੇ ਘੈਂਟੀ ਵਾਲਾ ਬਟਨ ਜਰਾ ਜ਼ੋਰ ਨਾਲ ਦੱਬ ਦਿਓ ਅਤੇ ਜੇ ਕੋਈ ਗਲਤੀ ਹੋਈ ਹੋਈ ਤਾਂ ਕਮੈਂਟਾਂ ਦੇ ਵਿੱਚ ਗਾਲਾਂ ਜਾਂ ਮੀਂਹ ਲਿਆ ਦਿਓ ਫਿਰ ਆਪਾਂ ਉਹ ਗਲਤੀ ਸੁਧਾਰ ਲਵਾਂਗੇ ਆਪਣੀ ਅਤੇ ਮਿਲਦੇ ਹਾਂ ਜੀ ਫਿਰ ਸਵੇਰ ਨੂੰ ਰੋਡ 'ਤੇ ਘੋੜਾ ਭਜਾਉਂਦੇ ਹੋਏ ਅਤੇ ਤੁਹਾਡੇ ਨਾਲ ਸਾਂਝ ਪਾਉਂਦੇ ਜਾਵਾਂਗੇ ਠੀਕ ਹੈ ਜੀ ਵੀ ਸਾਰਿਆਂ ਨੂੰ ਰੌੜਕੀ ਵਾਲੇ ਵੱਲੋਂ ਅਤੇ ਰੌੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ।